अस्सलाम वालेकुम जी नाज़रीन, मैं सजाद जानी। कोरोना के बाद नाज़रीन पहली बारी असी रोड शो करन लगे, तो सानू बहुत सारे लोग कहते यार तुसी हुण अंदर वड़ वड़ के शो करते मज़ा नहीं आ रहा। लेकिन कोरोना की वजह तो तुहानू पता है कि अपना वो की लगता जो चार जने एक जगह तो नहीं खलो सकते, कोरोना वायरस, कोरोना वायरस उस तो भी ज़्यादा कम दफा 144 दफा 144 साढ़े नाल नाज़रीन अज साडे जिहड़े खास मेहमान साढ़े जिहड़े मेज़बान भी वो सर ए बैठे ने एक हवेली तो नहीं है कि डेरा इन कहोंगे असीं, कह लो डेरा ही कह लो, है डेरा ही कह लो, इजाजत वो मैं पहले कह लिया तो इजाजत बाद च दी। तुहाडा नाम की? मुहम्मद अशफाक सुंदरी। थोड़ा उच्ची बोलो। मुहम्मद अशफाक सुंदरी CC 82। मुहम्मद अशफाक सुंदरी CC 82। तुसी इत्थे की है? वाइस चेयरमैन। वाइस मतलब? वाइस चेयरमैन, वाइस तो ताड़ी निकल नहीं दी, तुसी कल चेयरमैन। वाइस चेयरमैन तो माने नूं होना चाहिए, सिंगर आप बड़ा अच्छा। नाज़रीन ए तुसी करैक्टर पछाणो, जरा तुहानू लगेगा पता ए उही है ते जिहड़ा जिने एक गाना सुनाया सी ते सुभान अल्लाह माशाल्लाह बड़ी इहनूं पज़ीराई मिली सी, है ना। इहनूं वाइस चेयर क्योंकि वॉइस इहदी अच्छी है, फिर तुसी वाइस चेयरमैन कहदे आ? वाइस वाइस मत वाइस ते आवाज़ नूं कहिंदे आ। वॉइस यानी कि मेरे कन्ना च पैंदी है ते मैं उन्हूं जज कर सकदा। वो तो हर बंदा ही फिर वाइस चेयरमैन, हर बंदा नहीं, हर बंदा नहीं कर सकदा। वाइस चेयरमैन का काम की हुंदा जी? वो मैं जीतांगा तो फिर पता लगा। हाले जीते नहीं तो तुसी वाइस चेयरमैन पहले ही अपने आप नूं कहण लगे? वाइस चेयरमैन इलेक्शन लड़िया सी ते हार गए सी। हार गए सी तो फिर तुसी वाइस चेयरमैन क्यों आ? तुसी हार गए सी। वाइस चेयरमैन उम्मीदवार सी। उम्मीदवार सी यानी तुसी खलोते सी? हां जी। ਤੇ ਤੁਸੀਂ ਹਾਰ ਗਏ ਸੀ? ਹਾਂਜੀ। ਜੇ ਤੁਸੀਂ ਜਿੱਤ ਜਾਂਦੇ ਫਿਰ ਤੁਸੀਂ ਵਾਈਸ ਚੇਅਰਮੈਨ ਹੋਣਾ ਸੀ? ਹੋਣਾ ਸੀ। ਹੁਣ ਤੁਸੀਂ ਇੱਕ ਉਹਦੇ ਇਲੈਕਸ਼ਨ ਦੇ ਖਲੋਤੇ ਸੀ? ਹਾਂਜੀ। ਤੇ ਤੁਸੀਂ ਤਾਰਫ ਆਪਣਾ ਇਹ ਕਿਉਂ ਕਰਾਉਂਦੇ ਕਿ ਮੈਂ ਵਾਈਸ ਚੇਅਰਮੈਨ ਹਾਂ? ਤੁਸੀਂ ਕਹੋ ਮੈਂ ਵਾਈਸ ਚੇਅਰਮੈਨ ਹੁੰਦਾ ਹੁੰਦਾ ਰਹਿ ਗਿਆ। ਨਹੀਂ ਨਹੀਂ ਹੁਣ ਵਾਈਸ ਚੇਅਰਮੈਨ ਨਾਲੋਂ ਜ਼ਿਆਦਾ ਕੰਮ ਕਰੀ ਦੇ ਅੱਲਾ ਦੇ ਹੁਕਮ। ਅੱਛਾ ਤੁਸੀਂ ਕੰਮ ਵੀ ਕਰਦੇ? ਕੀ? ਮਹੱਲੇ ਦੇ ਕੰਮ, ਫਲਾਈ ਕੰਮ ਜਿੰਨੇ ਵੀ ਹੁੰਦੇ। ਫਲਾਈ ਫਲਾਈ ਉੱਡਣ ਵਾਲਾ ਹੈ ਸਰ? ਫਲਾਹੀ ਹੁੰਦਾ ਹੈ। ਫਲਾਹੀ ਮੈਂ ਕਿਹਾ। ਠੀਕ ਹੈ। एक तो ता बहुत शुक्रिया, सानू बड़ा अच्छा इंतजाम और बड़ा प्रॉपर बड़े अच्छे दोस्त ने ताड़ी नाज़रीन, इन्हां दी मेहरबानी है। तो थोड़ी चैट चिट चैट जी तुम पता है मेहरबानी, तुम्हें कोई माइंड तो नहीं किया? नहीं नहीं। तुम्हें बुरश भी नहीं किया? बुरश असर नहीं करता। बुरश असर नहीं करता? बुरश बदल के वेख लो या उस बुरश को पहले किसी होर दे दंदां ते करके देखो। सर तुम ये दसो कि तुम कोई मेरे वास्ते मेहमान नवाजी वास्ते कुछ मंगाया कोई खाण पीना? वैसे मैं डाइट पर हाँ, मैंने 1.5 महीना हो गया मैं डाइट पर हाँ। है फिर हाफ कर लो? मैं नहीं नहीं, डाइट तो यह होंगे कि कनक नहीं खानी, गंदम दी चीज़ा नहीं खानिया, तलिया चीज़ा नहीं खानिया, समोसे पकौड़े ये वो, ये मैं बिल्कुल तर्क किए ने। रोटी खा लें? हाँ जी। सुखी रोटी खानी नहीं ना, कनक खानी नहीं। कनक खानी? तो तुम कोई मंगाया कोई मेरे वास्ते? कोई मंगाया ही लिया ਤੇ ਹੋਰ ਸੁਣਾਓ ਤੁਸੀਂ? ਸ਼ੁਕਰ ਅੱਲਾ ਦਾ। ਕੋਈ ਗੱਲਬਾਤ ਤੁਸੀਂ ਕਰਨੀ ਹੋਰ? ਨਹੀਂ ਮੈਂ ਨਹੀਂ ਕਰਨੀ। ਕਣਕ ਤਾਂ ਖਾਂਦੇ ਨਹੀਂ? ਹੈ ਕਣਕ ਤਾਂ ਖਾਂਦੇ ਨਹੀਂ, ਮੈਂ ਕਿਹਾ ਬਦਾਨਾ ਤਾਂ ਨਹੀਂ ਮੰਗਵਾ ਲਿਆ ਕਿਸੇ ਨੇ? ਭਾਵੇਂ ਬਦਾਨਾ ਕਿਹੜਾ ਹੁੰਦਾ ਜਿਹਦੇ ਜਿੱਥੇ ਮਸਾਲਾ ਵੀ ਲੱਗਾ ਹੁੰਦਾ? ਨਿਆ ਦੌਰ ਆ, ਹੋ ਸਕਦਾ ਨਿਆ ਦੌਰ ਆ ਅਤੇ ਹੋ ਸਕਦਾ, ਕੋਈ ਵੱਡੀ ਗੱਲ ਨਹੀਂ ਹੈ। ਤੇ ਨਏ ਦੌਰ 'ਚ ਸਾਬਣ ਨਹੀਂ ਲੱਭਦਾ ਤੈਨੂੰ? ਸਾਬਣ ਲੱਭਦਾ? ਹਾਏ ਹਾਏ ਹਾਏ। ਅੱਛਾ ਸਰ ਤੁਸੀਂ ਹੁਣ ਕੋਈ ਹੋਰ ਕੰਮ ਆਇਆ ਤੁਹਾਨੂੰ ਮਿਲਣਾ ਇੱਥੇ? ਮੈਂ ਕਹਿੰਦਾ ਤੁਹਾਨੂੰ ਰੋਟੀ ਖਵਾ ਦਿੰਦਾ। ਨਹੀਂ ਨਹੀਂ ਮੈਂ ਖਾ ਲਵਾਂਗਾ ਸਰ, ਇਹ ਮੇਰੇ ਅੱਗੇ ਆ ਗਿਆ ਹੁਣ, ਇਹ ਕੋਈ ਨਹੀਂ ਹੁਣ ਚੁੱਕ ਸਕਦਾ ਇੱਥੋਂ। ਮੈਂ ਕਿਸੇ ਹੋਰ ਅੱਗੇ ਨਾ ਚੱਲੇ। ਤੁਸੀਂ ਸੁਣਿਆ ਨਾ, ਕਹਿੰਦੇ ਆ ਸਿਆਣੇ ਕਹਿੰਦੇ ਨੇ ਕਿ ਕਿਸੇ ਦਾ ਕਦੀ ਕੋਈ ਹੱਕ ਨਹੀਂ ਖਾ ਸਕਦਾ, ਕਿਸੇ ਦੇ ਸਿਹੜਾ ਰਿਜ਼ਕ ਲੱਗਾ ਕੋਈ ਖਾਂਦਾ ਅੱਜ ਤੱਕ ਉੱਤੋਂ ਬੈਠਾ ਸਿਰ ਤੇ ਉਹ ਜਿਹੜਾ। ਨਹੀਂ ਨਹੀਂ ਸੁਣੋ, ਤੁਸੀਂ ਗੱਲ ਸੁਣੀ ਆ ਕਿ ਜਿਹੜਾ ਰਿਜ਼ਕ ਤੇਰੇ ਹਿੱਸੇ ਦਾ ਨਾ ਉਹ ਕੋਈ ਨਹੀਂ ਖਾ ਸਕਦਾ? ਨਹੀਂ ਖਾ ਸਕਦਾ। ਵਾਹਲ ਦੁਨੀਆ 'ਚ ਮੈਂ ਬੰਦਾ ਜਿਹੜਾ ਖਾ ਜਾਂਦਾ? ਨਹੀਂ ਖਾ। ਮੈਂ ਆ ਦੇਖੋ ਉਹ ਭੈਣ ਮੈਂ ਖਾ ਜਾਂਦਾ, ਹੈ ਹੀ ਤੁਹਾਡੇ ਹਿੱਸੇ ਦਾ ਵਾ, ਹੋਰ ਕਿਸੇ ਮੈਨੂੰ ਅੱਲਾ ਵੀ ਨਹੀਂ ਡਾਈਟ ਤੇ ਨਹੀਂ ਖਾ, ਡਾਈਟ ਵਾਲਾ ਖਾਣਾ ਹੀ ਤੁਹਾਡਾ ਸਰ। ਲੈਗ ਪੀਸ ਆ, ਲੈਗ ਪੀਸ ਕਿਹੜਾ ਡਾਈਟ ਹੁੰਦੀ? ਉਹ ਭਾਅ ਜੀ ਤੁਸੀਂ ਫਿਰ ਇਹ ਕਿਉਂ ਖਾਣਾ ਵਾ, ਤੁਸੀਂ ਤਾਂ ਡਾਈਟ ਤੇ ਹੋ। ਮੈਂ ਰੋਟੀ ਨਹੀਂ ਖਾਣੀ ਨਾਲ ਸਰ, ਕੀ ਤੁਹਾਨੂੰ ਕਿੰਨੇ ਬਣਾਇਆ ਇੱਥੇ ਦਾ ਸੂਸੀ ਯਾਰ? ਹਲੇ ਬਣਾਉਣਾ ਸੂਸੀ ਤੁਹਾਨੂੰ। ਇਹ ਲੈਗ ਪੀਸ ਹੈ ਹਰ ਬੰਦਾ ਖਾਂਦਾ,
निशानियां भी पता कि रखी यार मतलब एक डॉक्टर हां यार बड़ा अच्छा थला बार एक नाली मैं कढ़वाई सी सारी क्रेडिट चीजा भी इदा दी ने यार मेरी इज्जत नहीं करेगा मैं गटर का ढक्कन बार रखवाया मतलब तुम इदा दाले देने होंगे ने फलाही काम करने वाले बेचारे इदा देते ना वह छपरा चाहता मैं टांका लवाया अला मेरी नहीं मनेगा क्यों सर वो कहते बुरी गल ना करो कहते मैं इसलिए नाम की अच्छा काशफ ताड़ा रमजान स्ताब मरने ने नवा नवा शवारमे का काम सीखन लगा ते पांच दिन घर खीरा लपेटना सीखा यार बोल जे तेरे वीर ने ज्यादा दी तेन मजा आया नहीं नहीं देखो मेरी गल शवारमे का काम सीखना तो तू हुण शवारमे ते नहीं खराब करने तू कोई डमी चीज लैनी तू खीरे दे लवावे लवेट लवेट के इस गल नूं इह कह सकदे वी उहने अच्छा मशवरा दित्ता हां जो मजूकत नहीं कीती अपने न्याणे फट फट अगे कर भी देखो जरा मोटे नहीं होंगे फोन किया ਕਹਿੰਦਾ ਉਹ ਆਏ ਉਹਨੂੰ ਕਹਿੰਦੇ ਭੈਣ ਕੀ ਟੈਨਸ਼ਨ ਆ ਕਹਿੰਦਾ ਮੇਰੇ ਅੱਬੂ ਨੂੰ ਦੱਸੋ ਰਾਤ ਦਾ ਖਾਣ ਦਾ ਕੀ ਨੁਕਸਾਨ ਆ ਰਾਤ ਨੂੰ ਯਾਰ ਭਾਈ ਇਧਰ ਯਾਰ ਅੱਲਾਹ ਦੀ ਅੱਛਾ ਤੁਹਾਡੀ ਕੋਈ ਤਮੰਨਾ ਹੈ ਤੇਰਾ ਕੋਈ ਹਾਂਜੀ ਹਾਂਜੀ ਉਸਤਾਦ ਮਹਾਨੇ ਦਾ ਅੱਬੂ ਫੋਤ ਹੋ ਗਿਆ ਤੇ ਪੈਰਾਂ ਨਾਲ ਬਹਿ ਕੇ ਕੱਦੂ ਝੱਸਣ ਕੀ ਸੇਕ ਕੱਢਣ ਦਿਆ ਉਹਦੇ ਯਾਰ ਅੱਛਾ ਨਾਜ਼ਰੀਨ ਮੈਂ ਤੁਹਾਨੂੰ ਗੱਲ ਦੱਸਾਂ ਇਹ ਜਿਹੜਾ ਇੱਕ ਯੁਗਤ ਆ ਨਾ ਕਿ ਇਹਦੇ ਵਾਲਦ ਫੌਤ ਹੋ ਗਿਆ ਅੱਬਾ ਫੌਤ ਹੋ ਗਿਆ ਇਹ ਫੈਸਲਾਬਾਦ 'ਚ ਇਸ ਇਲਾਕੇ 'ਚ ਇਹਨੂੰ ਇੰਨਾ ਡੀਪਲੀ ਨਹੀਂ ਸੋਚਿਆ ਜਾਂਦਾ ਯਾਨੀ ਉੱਥੇ ਤੱਕ ਨਹੀਂ ਅਸੀਂ ਸੋਚਦੇ ਕਿ ਸੱਚੀ ਮੁੱਚੀ ਸਾਡਾ ਅੱਬਾ ਫੌਤ ਹੋ ਗਿਆ ਹੋਵੇ ਅਸੀਂ ਇਹ ਨਹੀਂ ਸੋਚਦੇ ਕਿਉਂਕਿ ਇੱਥੇ ਦਾ ਕਲਚਰ ਇੱਦਾਂ ਦਾ ਇਹਨੂੰ ਸਿਰਫ ਯੁਗਤ ਅਸੀਂ ਸਮਝਦੇ ਹਾਂ ਉਹ ਇੱਕ ਲਾਫਟਰ ਲੈਣ ਲਈ ਬਸ ਇੱਕ ਪਿੱਛੇ ਇੱਕ ਸਟੋਰੀ ਬਣਾਈ ਹੁੰਦੀ ਝੂਠੀ ਅਗਲੇ ਦਾ ਐਡਾ ਵੱਡਾ ਨੁਕਸਾਨ ਕਰਕੇ ਹੱਸੀ ਜਾਣਾ ਕਿ ਬਾਬਾ ਮੈਂ ਅੱਬਾ ਪਵਾ ਆਪ ਜੁੱਤੀ ਲੈ ਕੇ ਆ ਜਾਵੇ ਵੀ ਕਿਹੜਾ ਸਗਾ ਉਹ ਜਿਹੜਾ ਮੈਨੂੰ ਮਾਰਨ ਡਿਆ ਤੇ ਇਸ ਤੋਂ ਨਾਲ ਲੇਕਿਨ ਸਾਡੇ ਜਿਹੜੇ ਬਾਕੀ ਬਹੁਤ ਸਾਰੇ ਦੋਸਤ ਪੂਰੀ ਦੁਨੀਆ ਸ਼ੋ ਵੇਖਿਆ ਜਾਂਦਾ ਉਹ ਹੋ ਸਕਦਾ ਉਹਨਾਂ ਨੂੰ ਨਾ ਅੱਛੀ ਗੱਲ ਲੱਗੇ ਤੇ ਹੁਣ ਭਾਜੀ ਇਹ ਕਰਦਾ ਹੀ ਇਦਾਂ ਹੋਈਆਂ ਜੁਗਤਾਂ ਦਾ ਮੂੰਹ ਤਾਂ ਦੇਖੋ ਸੜੀ ਮੋਰਨੀ ਵਰਗਾ ਮੂੰਹ ਲੱਗਦਾ ਅੱਛਾ ਤੇ ਤਾਂ ਸਰਦੀਆਂ ਆ ਗਈਆਂ ਉਸਤਾਦ ਮਹਾਨੇ ਦੀ ਅੰਬੀ ਨੇ ਸਾਰੇ ਮੋਟੇ ਸੂਟ ਭਾਂਡੇ ਆ ਲੈਂਦੇ ਉਸਤਾਦ ਮਹਾਨੇ ਦਾ ਦਾਦਾ ਫੋਤ ਹੋ ਗਿਆ ਤੇ ਇਹਦਾ ਅੱਬੂ ਨੇ ਨੂੰ ਕਹਿੰਦਾ ਫੁੱਲ ਲਿਆ ਤੇ ਇਹਦੇ ਕੋਲ ਪੈਸੇ ਜਾਫੀ ਸੀ ਇਹ ਨਾਲ ਗਜਰੇ ਵੀ ਲੈ ਇਹਨਾਂ ਨੇ ਬੋਰ ਕਰਾਇਆ ਵਿੱਚੋਂ ਰੇਤ ਨਿਕਲੀ ਤੇ ਮਕਾਨ ਸ਼ੁਰੂ ਕਰ ਲਿਆ ਉਸਤਾਦ ਮਹਾਨੇ ਉਹਨਾਂ ਦੇ ਭਾਈ ਨੇ ਏਅਰ ਕੂਲਰ ਲਿਆ ਤੇ ਮੱਛਲੀਆਂ ਦੇ ਜੋੜੇ ਲਿਆ ਕੇ ਵਿੱਚ ਛੱਡ ਦਿੱਤੇ ਪਾਣੀ ਪਿਆ ਸੀ ਵਿੱਚ ਮੱਛੜੀਆਂ ਦੇ ਜੋੜੇ ਛੱਡ ਦਿੱਤੇ ਉਹ ਪੱਖਾ ਚਲਾਇਆ ਵਾ ਕੰਧਾਂ 'ਚ ਵੱਜਦੀਆਂ ਮੈਂ ਇਹਦੇ ਇੰਤਜ਼ਾਰ 'ਚ ਸੀ ਪੱਖਾ ਵਜਾ ਚਲਾਇਆ ਵਾ ਕੰਧਾਂ 'ਚ ਵੱਜਦੇ ਵਿੜਨ ਦਾਦੇ ਦੀ ਅੱਖ 'ਚ ਵੱਜੀ
ਮੱਛੀਆਂ ਵੱਜ ਰਹੀਆਂ। ਅੱਛਾ ਯਾਰ ਇੱਕ ਗੱਲ ਮੈਨੂੰ ਦੱਸ, ਇਹ ਬਚਪਨ ਤੋਂ ਤੇਰੀ ਹੈ ਇਸ ਤਰ੍ਹਾਂ? ਹਾਂਜੀ। ਤੇਰਾ ਨਾਂ ਕੀ ਹੈ? ਰਮਜ਼ਾਨ। ਬੰਦਾ ਜਾਨ ਜਾਨ ਕਹਿੰਦੇ ਪਿਆਰ ਨਾਲ ਜਾਨ ਜਾਨ। ਕਹਿੰਦਾ ਕਿਸੇ ਨੂੰ ਮਾੜੀ ਜੁਗਤ ਕੀਤੀ, ਉਹਨੇ ਰੇੜੀ ਨੰਘਾ ਦਿੱਤੀ। ਅੱਛਾ ਪਿਆਰ ਨਾਲ ਕੀ ਤੈਨੂੰ ਕਹਿੰਦੇ ਜਾਨ ਜਾਨ? ਤੇ ਗੁੱਸਿਆਂ ਨਾਲ ਉਸਤਾਦ ਮਾਨੇ ਦਾ ਭਰਾ ਇੱਕ ਕੁੱਬਾ ਸੀ ਤੇ ਉਹਦਾ ਇਹਨਾਂ ਨੇ ਨਾਂ ਰੱਖਿਆ ਸਿੱਧਾ ਕਿ ਕੋਈ ਕੁੱਬਾ ਨਾ ਕਰੇ। ਵੱਡੀ ਗੱਲ ਇਹ ਆ ਵੀ ਅਸੀਂ ਉਹਦਾ ਦਿਲ ਨਹੀਂ ਤੋੜਿਆ, ਅਸੀਂ ਉਹਨੂੰ ਫੇਰ ਵੀ ਸਿੱਧਾ ਕਹਿੰਦੇ ਹਾਂ। ਨਹੀਂ ਬਿਲਕੁਲ ਸਹੀ ਗੱਲ, ਬਿਲਕੁਲ ਠੀਕ ਹੈ ਨਾ? ਹਾਂ ਅੱਛੀ ਗੱਲ। 14 ਅਗਸਤ ਤੇ ਇਹਨਾਂ ਦਾ ਚੰਗਾ ਵੱਡਾ ਗੇਟ ਸੀ, ਉਹਦੇ ਤੇ ਝੰਡਾ ਬਣਾ ਲਿਆ 14 ਅਗਸਤ ਤੇ ਚਾਰੇ ਭਰਾ ਉਹਨੂੰ ਘੁਮਾਉਂਦੇ ਸੀ। ਘੰਟਾ ਘਰ ਲੈ ਕੇ ਛਾਲੇ ਪੈ ਗਏ। ਤੂੰ ਕਿੱਥੇ ਤਾਂ ਸਾਡਾ ਪਿੱਛਾ ਕਰਦਾ ਰਿਹਾ ਹੁੰਦਾ ਬੋਲਦਾ ਕਿੱਥੇ ਭਾਈ? ਅੱਛਾ ਹਾਂਜੀ ਭੈਣ, ਹੁਣ ਤੁਸੀਂ ਪਤਾ ਕੀ ਮਾਤ ਯਾਰ, ਭੈਣ ਨੇ ਸਾਰਾ ਇੰਤਜ਼ਾਮ ਕੀਤਾ ਵਿਦ ਐ ਤੇ ਵਿਦ ਸਾਡੀ ਮੁਹੱਬਤ, ਭੈਣ ਵਾਸਤੇ ਕਲੈਪ ਹੋਣੀ ਚਾਹੀਦੀ। ਬਾਕੀ ਜਿਹੜੀਆਂ ਗੱਲਾਂ ਮੈਂ ਇਹਨਾਂ ਨੇ ਕੀਤੀਆਂ ਮਜ਼ਾਕ ਕੀਤਾ, ਉਹ ਜਸਟ ਇੱਕ ਤੁਹਾਨੂੰ ਇਹ ਕਿਵੇਂ ਖੁਸ਼ ਕਰਨਾ ਚਾਹੀਦਾ, ਲੇਕਿਨ ਸਾਰਾ ਆਈ ਲਵ ਯੂ, ਰਿਸਪੈਕਟ ਆ ਤੁਹਾਡੀ, ਔਰ ਐ ਸਾਡਾ ਜਿੰਨਾ ਤੁਸੀਂ ਉਂਗਲੀ ਵਿੱਚ ਬਹੁਤ ਹੀ ਘੁੰਮ ਗਈ ਹੈ ਸਰ, ਤੁਹਾਡਾ ਬੜਾ ਪਿਆਰ ਆ ਤੇ ਹੁਣ ਅਸੀਂ ਕਿਸੇ ਹੋਰ ਨੂੰ ਕਰੈਕਟਰ ਇੱਕ ਨਵਾਂ ਹੁੰਦਾ ਨਾਲ ਹੀ, ਅਸੀਂ ਇੱਕ ਛੋਟੀ ਜਿਹੀ ਬ੍ਰੇਕ ਲੈਂਦੇ ਹਾਂ, ਬ੍ਰੇਕ 'ਚ ਮੈਂ ਵੀ ਖਤਮ ਕਰ ਲਾਂ, ਬ੍ਰੇਕ ਤੋਂ ਬਾਅਦ ਫਿਰ ਇਹ ਕੰਟੀਨਿਊ ਕਰਦੇ ਹਾਂ। ਵੈਲਕਮ ਬੈਕ ਨਾਦਰੀਨ ਪ੍ਰੋਗਰਾਮ, ਦੁਬਾਰਾ ਖੁਸ਼ਾਮਦੀ ਨਾਦਰੀਨ, ਸਾਡੇ ਨਾਲ ਜਿਹੜੇ ਜਵੇਦ ਸਾਹਿਬ, ਤੁਸੀਂ ਜਵੇਦ ਤੁਹਾਡਾ ਨਾਮ? ਜਵੇਦ ਜੱਦੀ। ਬਸ ਤੁਸੀਂ ਜਿਸ ਇਲਾਕੇ 'ਚ ਜੇ ਇੱਥੇ ਦਾ ਕੋਈ ਸ਼ੁਗਲ ਮੇਲਾ, ਕੋਈ ਗੱਲਬਾਤ, ਕੋਈ ਵਾਕਿਆ ਤੁਹਾਨੂੰ ਕੋਈ ਗੱਲਬਾਤ ਯਾਦ ਹੋਵੇ? ਦੁਕਾਨ ਆਪਣੀ 'ਤੇ ਮੈਂ ਬੈਠਾ ਸੀ ਇੱਕ ਦਫ਼ਾ ਅਤੇ ਇੱਕ ਮੇਰਾ ਦੋਸਤ ਆ ਕੇ ਬਹਿ ਗਿਆ ਮੇਰੇ ਕੋਲ, ਜਿਹਦੇ ਤੋਂ ਮੈਂ ਕਾਫ਼ੀ ਤੰਗ ਸੀ ਉਹਦੀਆਂ ਗੱਲਾਂ ਤੋਂ। ਓਕੇ। ਅਤੇ ਇੱਕ ਹੋਰ ਦੋਸਤ ਉਹਦੇ ਵਰਗਾ ਹੀ ਆ ਗਿਆ ਅਤੇ ਉਹਨੂੰ ਮੈਂ ਕਿਹਾ, ਮੈਂ ਕਿਹਾ ਲਓ ਜੀ ਇੱਕ ਚਵਲ, ਮੈਂ ਕਿਹਾ ਹੋਰ ਆ ਗਈ, ਕਹਿੰਦਾ ਪਹਿਲੀ ਚਵਲ ਮੈਂ ਹਾਂ। ਉਹ ਇੱਦਾਂ ਹੀ ਨਾ, ਇੱਕ ਬਹੁਤ ਫਿੱਕਾ ਸ਼ਾਇਰ ਹੁੰਦਾ ਬਹੁਤ, ਉਹਨੂੰ ਕਿਤੇ ਚਾਂਸ ਮਿਲ ਜਾਂਦਾ ਮੁਸ਼ਾਇਰੇ 'ਚ ਇੱਕ ਸ਼ੇਰ ਸੁਣਾਉਣਾ, ਤੂੰ ਉਹਦੇ ਕੋਲ ਹੁੰਦੇ ਦੋ ਲਿਖੇ, ਉਹ ਟੈਨਸ਼ਨ ਸਾਰੀ ਰਾਤ ਵੀ ਮੈਂ ਸਵੇਰੇ ਕਿਹੜਾ ਸੁਣਾਵਾਂ, ਉਹਨੂੰ ਸਮਝ ਨਹੀਂ ਲੱਗ ਰਹੀ ਤੀ। ਉਹ ਨਾ ਇੱਕ ਸ਼ਾਇਰ ਕੋਲ, ਅੱਛੇ ਸ਼ਾਇਰ ਕੋਲ ਜਾਂਦਾ ਸਲਾਹ ਕਰਾਉਣ, ਅਤੇ ਉਹ ਬੜੇ ਅੱਛੇ ਸ਼ਾਇਰ ਹੁੰਦੇ, ਉਹਨੂੰ ਕਹਿੰਦਾ ਜੀ ਮੈਂ ਸਵੇਰੇ ਇੱਕ ਮੁਸ਼ਾਇਰੇ 'ਚ ਇੱਕ ਸ਼ੇਰ ਸੁਣਾਉਣਾ, ਮੇਰੇ ਕੋਲ ਦੋ ਸ਼ੇਰ ਨੇ, ਤੁਸੀਂ ਦੱਸਣਾ ਮੈਂ ਕਿਹੜਾ ਸੁਣਾਵਾਂ। ਕਹਿੰਦੇ ਠੀਕ ਆ ਸੁਣਾ। ਉਹ ਪਹਿਲਾ ਸ਼ੇਰ ਸੁਣਾਉਂਦਾ ਨਾ ਅਤੇ ਉਹ ਸੁਣ ਕੇ ਕਹਿੰਦੇ ਯਾਰ ਦੂਜਾ ਸੁਣਾ ਦੀ, ਸਮਝ ਆ ਰਹੀ? ਦੂਜਾ ਸੁਣਦੇ ਵੀ ਨਹੀਂ, ਉਹਨਾਂ ਨੇ ਕਿਹਾ ਵੀ ਇਸ ਤੋਂ ਬੁਰਾ ਨਹੀਂ ਹੋ ਸਕਦਾ। ਉਸਤਾਦ ਮਾਨਾ ਛੋਟਾ ਜਿਹਾ ਨਾਜ਼ਮ ਬਣਿਆ ਤੇ ਲੋਕਾਂ ਨਾਲ ਅਟੈਚਿੰਗਾਂ ਲਵਾਉਂਦਾ ਵੀਰੇ ਜਿੱਥੋਂ ਜਿੱਥੋਂ ਟੁੱਟਿਆ। ਉਹਦੇ ਕਹਿਣ ਦਾ ਮਕਸਦ ਇਹ ਹੈ, ਯਾਰ ਜੇ ਪਹਿਲੇ ਗੱਲ ਤੁਸੀਂ ਸਮਝਾ ਲੈਂਦੇ। ਮਾਨੇ ਸ਼ੁਗਲ ਤੂੰ ਗੁੱਸਾ ਕਿਉਂ ਕਰਦਾ, ਮਜ਼ਾਕ ਕਰ ਰਿਹਾ ਯਾਰ? ਉਹ ਮੈਂ ਕਦੋਂ ਵੀ ਮੇਰੇ ਵਾਲ ਖੜੇ ਹੋ ਗਏ ਆ, ਮੈਂ ਤਾਂ ਵੈਸੇ ਮੈਂ ਵੀ ਗੱਲ ਕਰਨ ਦੀ ਕੋਸ਼ਿਸ਼ ਕਰਨ ਦੇ। ਤੂੰ ਯਾਰ ਮਾਨੇ ਸਾਡਾ ਗੁੱਸੋ, ਤੂੰ ਤੂੰ ਉਹਦੇ ਵਾਲ ਅੱਡੇ ਪੂਰੇ ਤਰੀਕੇ ਨਾਲ ਵੇਖਦਾ, ਵਿਚਾਰਾ ਦੇਖ ਅੱਗੇ ਵਿਚਾਰਾ ਨਹੀਂ ਸਹੀ ਹੈਗਾ, ਤੂੰ ਉਹਦੇ ਵੱਲ ਵੇਖਦਾ ਹੀ। ਅੱਛਾ ਜੀ, ਜੁਗਤ ਨਹੀਂ ਕਰਦੇ ਮਾਲਕ ਨੂੰ ਠੀਕ ਕਰੇ ਬਸ, ਅੱਲਾ ਸਾਡੀ ਦੁਆ। ਤੁਸੀਂ ਕਿਤੇ ਕੰਮ ਕਰਦੇ ਜੋਬ ਕਰਦੇ? ਨਹੀਂ। ਤੇ ਫਿਰ ਮਾਲਕ ਕਿਹੜਾ ਠੀਕ ਕਰੇ? ਠੇਕੇ ਤੇ ਰਿੜਦੇ। ਚੱਲ ਵਿਕਾਸ਼ੀ। ਉਸਤਾਦ ਮਾਨਾ ਆਪਣੇ ਯਾਰਾਂ ਦੋਸਤਾਂ ਦੇ ਨਾਲ ਨਾ ਸਵੀਮਿੰਗ ਪੂਲ 'ਤੇ ਨਹਾਉਣ ਚੱਲਾ, ਅਤੇ ਘਰ ਅੰਮੀ ਨੂੰ ਕਹਿੰਦਾ ਮੈਂ ਵੀ ਮੈਂ ਨਹਾਉਣ ਚੱਲਾਂ ਸਵੀਮਿੰਗ ਪੂਲ 'ਤੇ, ਇਹਦੀ ਅੰਮੀ ਕਹਿੰਦੀ ਪੁੱਤ ਡੁੱਬਣਾ ਚਾਹੀਦਾ, ਅਤੇ ਉੱਥੇ ਜਾ ਕੇ ਅਤੇ ਕਿਨਾਰੇ 'ਤੇ ਬਹਿ ਕੇ ਡੱਬੇ ਆਉਣਾ ਨਹਾਉਣ। ਗਲੀ ਦੇ ਵਿੱਚੋਂ 11 ਵਜੇ ਤੇ ਲੰਘ ਰਹੀ। ਮਾਨੇ ਮਾਨੇ ਤੈਨੂੰ ਕੋਈ ਡਰ ਆ ਉਹਦੇ ਕੋਲੋਂ? ਅੱਲਾ ਮਾਫੀ ਦਊ ਕਦੋਂ ਕਿੱਕ ਮਾਰਨ ਲੱਗਾ। ਗਲੀ ਦੇ ਵਿੱਚੋਂ 11 ਵਜੇ ਤੇ ਲੰਘ ਰਹੀ ਤੇ ਨਿਆਣਿਆਂ ਨੂੰ ਕਹਿ ਰਿਹਾ ਪਰਾਂ ਹੋਇਓ ਸਾਡੀ ਕਣਕ ਆ ਰਹੀ। ਚੱਲ ਚੱਲ ਕੋਈ ਨੀ ਕੋਈ ਨੀ ਕੋਈ ਨੀ। ਮਾਨੇ ਘਰ ਇੰਨੇ ਚੋਰ ਆਉਂਦੇ ਸੀ, ਇੰਨੇ ਚੋਰ ਆਉਂਦੇ ਸੀ ਕਿ ਇਹਨਾਂ ਨੂੰ ਉਹਨਾਂ ਦੇ ਨਾਂ ਵੀ ਯਾਦ ਹੋਏ ਆ। ਘਰ ਆਇਆ ਸ਼ਾਮੀ ਭਾਈ, ਇਹਦੀ ਬੁੱਢੀ ਕਹਿੰਦੀ ਰਾਤੀ ਚੋਰ ਆਏ ਸੀ, ਕਹਿੰਦਾ ਕੌਣ ਛਾਕੂ ਆਇਆ ਹੋਣਾ। ਐਂ ਲੱਗਦਾ ਜਿੱਦਾਂ ਛੋਟੀਆਂ ਕੰਨਾਂ ਵਾਲਾ ਜਿੰਨ ਹੁੰਦਾ ਹੈ। ਸਰਦੀਆਂ ਆ ਗਈਆਂ ਤੇ ਉਸਤਾਦ ਮਾਨੇ ਦੀ ਅੰਮੀ ਇਹਨੂੰ ਕੋਲ ਬਿਠਾ ਕੇ ਕਹਿੰਦੇ ਚਾਹ ਪੀਣੀ ਆ ਕਿ ਰੋਟੀ ਖਾਇਆ ਕਰਨੀ? ਚਾਹ ਗਰਮ ਹੁੰਦੀ ਸਰਦੀਆਂ, ਕਹਿੰਦਾ ਚਾਹ ਪੀਣੀ। ਉਸਤਾਦ ਮਾਨੇ ਨੇ ਨਾ ਕੋਰੋਨਾ ਵਾਇਰਸ ਦੀ ਵਜ੍ਹਾ ਤੋਂ ਛਾਪਰਾਂ ਵਾਲੇ ਦਸਤਾਨੇ ਪਾਏ। ਕੋਰੋਨਾ ਵਾਇਰਸ ਦੀ ਵਜ੍ਹਾ ਤੋਂ ਛਾਪਰਾਂ ਵਾਲੇ ਦਸਤਾਨੇ ਪਾਏ, ਗਲੀ ਚੋਂ ਲੰਘ ਰਿਹਾ ਬੱਚਿਆਂ ਦੀ ਗੇਂਦ ਗੱਟਰ 'ਚ ਡਿੱਗੀ। ਉਹਨਾਂ ਨੇ ਕਿਹਾ ਅੰਕਲ ਜੀ ਗੇਂਦ ਕੱਢ ਦਿਓ ਤੇ ਲਾ ਕੇ ਕੱਢਣ। ਅੱਛਾ ਭਾਅ ਜੀ, ਤੁਸੀਂ ਕੋਈ ਹੋਰ ਕੋਈ ਗੱਲਬਾਤ ਹੋਰ? ਛੋਟੇ ਬਾਰ ਦੀ ਥੋੜੀ ਜੀ ਜ਼ਿਆਦਾ ਹੋ ਜਾਏ। ਸੁਣਾਓ ਸੁਣਾਓ। ਇੱਕ ਦੋਸਤ ਭੈਣ ਦੁਕਾਨ ਦੇ ਉੱਤੇ ਨਾ ਸਾਡਾ ਬੈਠਾ ਸੀ, ਖਾਨ ਸਾਹਿਬ ਸੀ ਉਹ, ਅਸੀਂ ਦੋਵੇਂ ਦੋਸਤ ਰੋਟੀ ਖਾ ਕੇ ਚਾਹ ਪੀ ਕੇ ਵਾਪਸ ਆ ਰਹੇ, ਅਤੇ ਉਹ ਹੁਣ ਚਾਹ ਵੀ ਉਹ ਵੀ ਪੀ ਰਿਹਾ ਚਾਹ,
ਤੇ ਸਾਨੂੰ ਆਵਾਜ਼ ਮਾਰ ਕੇ ਨਾ ਸਟਾਈਲ ਉਹਦਾ ਇਹ ਸੀ ਜੋ ਇਹ ਸਾਹਿਬ ਆਇਓ ਤੁਹਾਨੂੰ ਚਾਹ ਪੀ ਜਾਂਦਾ ਨਹੀਂ ਨਹੀਂ ਚਾਹ ਤੋਂ ਬਗੈਰ ਨਹੀਂ ਮੈਂ ਕਿਹਾ ਭਾਵੇਂ ਨਾ ਅਸੀਂ ਚਾਹ ਪੀ ਕੇ ਆਏ ਅਤੇ ਨਹੀਂ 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 ਬਾਬਾ ਜੀ ਬਣਾਓ ਚਾਹਵਾਂ ਪੁਰਾਣੀ ਗੱਲ ਆ 4 ਰੁਪਏ ਦੀ ਚਾਹ ਸੀ ਹਾਂ ਅਤੇ ਸਾਨੂੰ ਜ਼ਬਰਦਸਤੀ ਬਿਠਾ ਲਿਆ ਵੀ ਨਹੀਂ ਚਾਹ ਤੋਂ ਬਗੈਰ ਨਹੀਂ ਜਾਣ ਦੇਣਾ ਅਤੇ ਚਾਹ ਪੀ ਕੇ ਅਤੇ ਹੁਣ ਬਾਬਾ ਜੀ ਨੂੰ ਪੁੱਛ ਰਿਹਾ ਕਿ ਕਿੰਨੇ ਪੈਸੇ ਬਜ਼ੁਰਗੋ ਤੇਰਾ ਦੱਸੋ ਉਹ ਕਹਿੰਦਾ ਜੀ 12 ਰੁਪਏ ਅਤੇ ਮੈਨੂੰ ਕਹਿੰਦਾ 2 ਰੁਪਏ ਉਹਦੀ ਆਪਣੀ ਜੇਬ 'ਚ ਮੈਨੂੰ ਕਹਿੰਦਾ ਜਵੇਰ ਸਾਹਿਬ ਦਿਓ ਹਾਂ ਤਾਂ 10 ਰੁਪਏ ਬੜਾ ਜ਼ਬਰਦਸਤੀ ਰੋਕ ਕੇ ਚਾਹ ਪਿਆਉਣ ਡੇ ਅਸੀਂ ਕਹਿਣ ਡੇ ਪੀ ਕੇ ਆਏ ਵਫਾ ਕਾ ਖਤ ਲਿਖਾ ਤਾ ਡਾਕੀਆ ਗਰ ਲਪਤੇ ਲਪਤੇ ਹੀ ਮਰ ਗਿਆ ਪੂਲ ਤੇ ਨਹਾਣ ਗਿਆ ਤੇ ਆਪਣੇ ਅੱਬੇ ਦੇ ਸਾਈਕਲ ਵਾਲੀ ਟੂਪ ਲੈ ਗਿਆ ਗੁੱਟ ਤੇ ਬੰਨ ਕੇ ਡਾਈਆਂ ਮਾਰ ਅੱਛਾ ਅਦਬ ਵੀ ਪੂਰਾ ਕਰ ਰਹੇ ਉਸਤਾਦ ਮਾਨਾ ਉਸਤਾਦ ਮਾਨਾ ਡਿਲੀਵਰੀ ਤੇ ਲੱਗ ਗਿਆ ਪੀਜ਼ਾ ਡਿਲੀਵਰ ਸੀ ਪਿੱਛੇ ਇੰਨੇ ਪੀਜ਼ੇ ਰੱਖ ਲਏ ਕਿ ਅੱਗੋਂ ਗੱਡੀ ਚੱਕੀ ਗਈ ਉਸਤਾਦ ਮਾਨਾ ਗਦਾਮ 'ਚ ਲੱਗਾ ਹੀ ਦਾਲਾਂ ਦੂਲਾਂ ਵਾਲੀਆਂ ਜੀ ਉੱਥੇ ਮੱਸਰ ਖਿਲੜੇ ਅਤੇ ਉੱਤੋਂ ਬਲਾ ਬਲਾ ਨੰਗਣ ਦਿਆ ਕਿ ਸਦਕੇ ਦੇ ਸਰ ਤੁਸੀਂ ਕੋਈ ਹੋਰ ਗੱਲ ਤੁਹਾਡੇ ਦਿਲ 'ਚ ਰਹਿ ਨਾ ਜਾਏ ਭਾਅ ਜੀ ਮੈਨੂੰ ਨਾ ਫੜ ਲਓ ਜੀ ਜੀ ਫੜ ਲਓ ਸਰ ਅੱਛਾ ਮੇਰੇ ਘਰ ਦਾ ਮਹਿਮਾਨ ਆਏ ਦੇਖਣ ਵਾਸਤੇ ਮੈਨੂੰ ਮੈਨੂੰ ਪੂਰੀ ਨਹੀਂ ਨਹੀਂ ਪੁਰਾਣੀ ਗੱਲ ਜਦੋਂ ਰਿਸ਼ਤਾ ਵੇਖਣ ਆਏ ਅੱਛਾ ਤੁਹਾਡਾ ਰਿਸ਼ਤਾ ਵੇਖਣ ਤੇ ਦੋਸਤ ਮੈਨੂੰ ਕਹਿੰਦਾ ਮੈਨੂੰ ਅਲਫ ਤੋਂ ਲੱਗ ਕੇ ਯੇ ਤਿਕਰ ਸੁਣਾਉਣੀ ਹੈ ਗੱਲ ਵੀ ਕੀ ਕਹਿ ਕੇ ਗਏ ਨੇ ਟੋਟਲ ਗੱਲ ਸੁਣਾਉਣੀ ਹੈ ਮੈਂ ਚਲੋ ਟੋਟਲ ਸੁਣਾ ਦਿੰਦਾ ਅਤੇ ਮੈਂ ਕਿਹਾ ਜੀ ਮਹਿਮਾਨ ਆਏ ਉਹਨਾਂ ਨੇ ਆਣ ਕੇ ਕਿਹਾ ਜੀ ਅਸਲਾਮ ਵਾਲੇਕਮ ਮੈਂ ਕਿਹਾ ਮੈਂ ਨਾਲ ਦੇ ਕਮਰੇ 'ਚ ਸੀ ਮੈਂ ਵੀ ਗਿਆ ਉੱਧਰ ਮੈਂ ਵੀ ਜਾ ਕੇ ਕਿਹਾ ਜੀ ਅਸਲਾਮ ਵਾਲੇਕਮ ਮੈਂ ਕਿਹਾ ਉਹਨਾਂ ਨੇ ਮੈਨੂੰ ਦੇਖਿਆ ਉਹਨਾਂ ਨੇ ਕਿਹਾ ਜੀ ਅਸਲਾਮ ਵਾਲੇਕਮ ਜੀ ਸਲਾਮ ਤੋਂ ਬਾਅਦ ਗੱਲ ਨਹੀਂ ਇਹ ਟੋਟਲ ਗੱਲ ਸੀ ਇਹ ਪੀਜ਼ਾ ਡਿਲੀਵਰੀ ਮੈਨ ਸੀ ਪੀਜ਼ਾ ਡਿਲੀਵਰ ਮੈਂ ਪੀਜ਼ਾ ਪੂਜ਼ਾ ਪਹੁੰਚਾਉਂਦਾ ਸੀ ਅਤੇ ਇੱਕ ਡਿਲੀਵਰੀ ਆਈ ਇੰਨੀ ਦੂਰ ਟੋਇਆ ਖਿੱਬਿਆਂ ਵਾਲੇ ਰਸਤਿਆਂ 'ਚ ਗਿਆ ਕਿ ਉੱਥੇ ਰਾਹ ਦੇ ਵਿੱਚ ਪੀਜ਼ਾ ਨਾ ਆਇਆ ਉੱਬੜ ਉੱਬੜ ਕੇ ਖਰਾਬ ਹੋ ਗਿਆ ਅਤੇ ਥੋੜ੍ਹਾ ਜਿਹਾ ਘਰ ਤੋਂ ਪਿੱਛੇ ਰੁਕ ਕੇ ਅਤੇ ਪੀਜ਼ਾ ਸਿੱਧਾ ਕਰਨ ਦਾ ਸੈਟਲਮੈਂਟ ਕਰ ਰਿਹਾ ਉਸਤਾਦ ਮਾਨੇ ਘਰ ਚੋਰ ਆ ਗਏ ਅਤੇ ਉਹਨਾਂ ਨੂੰ ਰੋਲਾ ਨਹੀਂ ਪਾਉਣ ਦਿਆ ਉਹਨਾਂ ਨੂੰ ਕਹਿੰਦੇ ਨਾ ਯਾਰ ਕਿ ਅੰਦਰ ਕੀਮਤੀ ਛਾਵਾਂ ਪਈਆਂ ਯਾਰ ਨਾਲ ਇਹਨੇ ਇੱਕ ਬ੍ਰੇਕ ਤੋਂ ਬਾਅਦ ਦੁਬਾਰਾ ਵਾਪਸ ਵੈਲਕਮ ਬੈਕ ਜੀ ਨਾਜ਼ਰੀਨ ਪ੍ਰੋਗਰਾਮ ਦੁਬਾਰਾ ਖੁਸ਼ ਆਉਂਦੀ ਸਾਡੇ ਨਾਲ ਫਿਰ ਕਰੈਕਟਰ ਚੇਂਜ ਹੋ ਗਏ ਕਹਿ ਮੇਰਾ ਭਰਾ ਆ ਗਿਆ ਤੇਰਾ ਥੋੜ੍ਹਾ ਮਾੜਾ ਹੋ ਗਿਆ ਇਹ ਉਹ ਕਰੈਕਟਰ ਹੈ ਜਿਹਨੇ ਮਾਨੇ ਨੂੰ ਜਦੋਂ ਗਾਣਾ ਸੁਣਾਇਆ ਸੀ ਮਾਨੇ ਨੇ ਇਹਨੇ ਮੈਨੂੰ ਦੱਸਿਆ ਸੀ ਭਾਜੀ ਇਹਦੇ ਕੋਲ ਗਾਣਾ ਸੁਣੋ ਲਾਸ਼ ਕਰ ਦੇਗਾ ਨਹੀਂ ਕਿੱਦਾਂ ਕਿਹਾ ਸੀ ਕਹੀਂ ਲਾਸ਼ ਕਰ ਦੇਗਾ ਇਦਾਂ ਹੀ ਲਾਸ਼ ਕਰ ਦੇਗਾ ਕਹਿੰਦਾ ਨਾਲੇ ਸਾਲ ਹੋ ਚੱਲਾ ਸਾਲ ਹੋ ਚੱਲਾ ਸਾਡੇ ਨਾਲ ਇੱਕ ਹੋਰ ਸਾਡੇ ਬੜੇ ਮੋਤਬਰ ਸ਼ਖਸੀਅਤ ਸਰ ਤੁਹਾਡਾ ਨਾਮ ਕੀ ਮੁਹੰਮਦ ਇਕਬਾਲ ਮਾਇਕ ਭੰਨ ਦੇ ਮੂੰਹ ਦੇ ਅੱਗੇ ਰੱਖੀ ਮੁਹੰਮਦ ਇਕਬਾਲ ਸਾਹਿਬ ਸਾਡੇ ਨਾਲ ਨੇ ਇਹ ਆਪਣਾ ਤਾਰਫ ਆਪ ਹੀ ਕਰਾਓ ਇਹ ਸਟੇਜ ਕਰਦੇ ਰਹੇ ਨੇ ਬਹੁਤ ਪਹਿਲੇ ਬਹੁਤ ਅੱਛਾ ਕੰਮ ਕਰਦੇ ਰਹੇ ਇੱਥੇ ਯਾਨੀ ਜਿਹੜਾ ਸਟਾਰਟ ਸੀ ਨਾ ਸਟੇਜ ਦਾ ਡਰਾਮੇ ਦਾ ਉਹਨਾਂ ਦੇ ਵਿੱਚ ਇਹਨਾਂ ਦਾ ਬੜਾ ਵੱਡਾ ਹੱਥ ਆ ਕਿਹੜੇ ਸੰਨ 'ਚ ਤੁਸੀਂ ਇਹ ਕੰਮ ਕਰਦੇ ਰਹੇ 87-88 ਸ਼ੁਰੂ ਹੋਇਆ ਸੰਨ ਉਸ ਤੋਂ ਬਾਅਦ ਮੁਹੱਲੇ ਲੈਵਲ 'ਤੇ ਸ਼ੁਰੂ ਕੀਤਾ ਮੁਹੱਲੇ ਲੈਵਲ 'ਤੇ ਯਾਨੀ ਮੁਹੱਲੇ 'ਚ ਜਿਹੜੇ ਥੋੜ੍ਹੇ ਥੋੜ੍ਹੇ ਥੀਏਟਰ ਅਤੇ ਸ਼ੁਗਲ ਮੇਲਾ ਅਤੇ ਉਸ ਟਾਈਮ ਮੁਹੱਲੇ ਲੈਵਲ 'ਤੇ ਹੀ ਸੀ ਸਿਹਤ ਤੁਹਾਡੀ ਸ਼ੁਰੂ ਤੋਂ ਐਂ ਜੀ ਮਾਸ਼ਾ ਸ਼ੁਰੂ ਤੋਂ ਹੀ ਸੁਣਾਈ ਹੈ ਮਾਸ਼ਾ ਲੰਮਾ ਉੱਚਾ ਕੱਦ ਹਾਂਜੀ ਲੰਮਾ ਉੱਚਾ ਕੱਦ ਮਾਸ਼ਾਅੱਲਾ ਮਾਸ਼ਾਅੱਲਾ ਤੁਹਾਡੀ ਉਮਰ ਕਿੰਨੀ ਹੈ ਉਮਰ ਮੇਰੀ ਮਾਸ਼ਾਅੱਲਾ ਕਾਫੀ ਆ 1097 ਸਾਲ ਹੋ ਗਈ ਠੀਕ ਹੈ 1097 ਸਾਲ ਉਮਰ ਹੈ ਭਾਈ ਹੋਰਾਂ ਨੇ ਨਾ ਪੀਲਾ ਸੂਟ ਪਾਇਆ ਅਤੇ ਖਾਨ ਸਾਹਿਬ ਦੀ ਉੱਧਰੋਂ ਐਂਟਰੀ ਹੋ ਗਈ ਆਪਣੇ ਖਾਨ ਸਾਹਿਬ ਮਾਨੇ ਦੀ ਅਤੇ ਹੁਣ ਮੇਰੀ ਗੌਰ ਕਰਾ ਰਹੇ ਉੱਧਰ ਚਾਮੀਆਂ ਲੱਗਦਾ ਸ਼ੱਕਰ ਦਾ ਪਹਾੜ ਹੁੰਦਾ ਅੱਛਾ ਯਾਰ ਮਾਨਾ ਜੀ ਇਹਨਾਂ ਦਾ ਕੋਈ ਤਾਰਫ ਹੋਰ ਜੀ ਸਾਡੇ ਕੌਂਸਲਰ ਵੀ ਨੇ ਹਾਂਜੀ ਕੋਸ਼ਿਸ਼ ਕਰ ਰਹੇ ਆ ਲੇਕਿਨ ਹੈ ਨਹੀਂ ਯਾਰ ਤੁਹਾਨੂੰ ਐਡਾ ਰੋਬਦਾਰ ਕੌਂਸਲਰ ਲੱਭਣਾ ਮਾਨੇ ਵੇਚ ਤਾਂ ਸਹੀ ਮਾਸ਼ਾਅੱਲਾ ਉਹ ਤਬਕ ਤੇ ਵੀ ਤਾਂ ਅਸੀਂ ਹਾਂ ਫਿਰ ਅੱਛਾ ਮੇਰੀ ਗੱਲ ਅਤੇ ਮਾਸ਼ਾਅੱਲਾ ਬਹੁਤ ਅੱਛੀ ਸ਼ਖਸੀਅਤ ਆ ਸਾਡੇ ਨਾਲ ਪਿਆਰ ਕਰਦੇ ਸਾਡੇ ਵੱਡੇ ਭਰਾ ਵਾ ਅਤੇ ਇਲਾਕੇ ਦੇ ਮਾਸ਼ਾਅੱਲਾ ਕੌਂਸਲਰ ਵੀ ਹੈ ਜੀ ਇਹ ਠੀਕ ਆ ਅਤੇ ਅੱਛਾ ਹਾਂਜੀ ਅਤੇ ਬਸ ਬਸ ਤੂੰ ਜਿਹੜੀ ਤੂੰ ਬਾਹਰ ਗੱਲ ਗਈ ਸੀ ਮੈਨੂੰ ਕਿ ਭਾਈ ਨੇ ਜਖਣੀ ਲਾਈ ਸੀ ਰੇੜੀ ਰੂੜੀ ਲਾਈ ਸੀ ਸਾਡਾ ਦਿਲ ਕੀਤਾ ਕੁਛ ਦੋਸਤਾਂ ਦਾ ਕਿ ਯਾਰ ਭਾਈ ਦੇ ਨਾਲ ਜ਼ਰਾ ਸ਼ੁਗਰ ਮੇਲਾ ਥੋੜ੍ਹਾ ਸ਼ੁਗਰ ਮੇਲਾ ਮਜ਼ਾਕ ਹੋ ਜਾਵੇ ਤੋ ਅਸੀਂ 4 ਜਣੇ ਇਸ ਨੁੱਕਰ ਦੇ ਖਲੋ ਗਏ 4 ਜਣੇ ਪੱਲੀ ਨੁੱਕਰ ਦੇ ਖਲੋ ਗਏ ਠੀਕ ਆ ਮੈਂ ਨਾ ਇੱਕ ਬੱਚੇ ਨੂੰ 10 ਰੁਪਈਏ ਦਿੱਤੇ ਮੈਂ ਕਿਹਾ 10 ਰੁਪਈਏ ਅਤੇ ਕਾਰਟੂਨ ਦੀ ਜਖਣੀ ਲੈ ਕੇ ਆ ਲਿਆਦਾ ਉਹ ਬੱਚਾ ਸੀਗਾ ਵੀ ਉਹਨੂੰ ਨਹੀਂ ਸੀ ਪਤਾ ਕਿ ਯਾਰ ਕਾਰਟੂਨ ਦੀ ਜਖਣੀ ਕੀ ਹੁੰਦੀ ਜਾ ਕੇ ਭਾਈ ਨੂੰ ਕਾਰਟੂਨ ਦੀ ਜਖਣੀ ਦੇ ਦਿਓ ਇਹਨੇ ਕਿਹਾ ਵੀ ਚੱਲ ਯਾਰ ਬੱਚਾ ਵਾ ਇਹਨੂੰ ਕੀ ਪਤਾ ਉਹਨੇ ਮੁਰਗੇ ਵਾਲੀ ਪਾ ਕੇ ਦੇ ਦਿੱਤੀ
ਜਦੋਂ ਵਾਪਸ ਆਇਆ ਤੇ ਮੈਂ ਉਹਨੂੰ ਉਹਦੀ ਸਮੈਲ ਮਹਿਸੂਸ ਕੀਤੀ, ਮੈਂ ਕਿਹਾ ਇਹ ਤੇ ਕਾਰਟੂਨ ਦੀ ਹੈ ਹੀ ਨਹੀਂ ਤੇ ਮੁਰਗੇ ਦੀ ਆ। ਦੁਬਾਰਾ ਫੇਰ ਚਲਾ ਗਿਆ, ਉਹਨੂੰ ਕਿਹਾ ਵੀ ਭਾਏ ਨੇ ਠੀਕ ਮਿਸਾਲ ਇਹ ਕਾਰਟੂਨ ਦੀ ਨਿਕੀ ਹੈ ਤੇ ਮੁਰਗੇ ਦੀ ਯਖਣੀ ਹੈ, ਲਿਹਾਜ਼ਾ ਇਹਨੂੰ ਤੁਸੀਂ ਵਾਪਸ ਕਰੋ, ਅਸੀਂ ਇਹ ਨਹੀਂ ਲੈਣੀ। ਇਹਨੂੰ ਫੇਰ ਭੇਜਤਾ ਕਿ ਬੇਟਾ ਤੇਰਾ ਮੁਗਾਲਤਾ ਇਹ, ਲਿਹਾਜ਼ਾ ਇਹ ਮੁਰਗੇ ਦੀ ਹੈ ਕਾਰਟੂਨ ਦੀ ਨਿਕੀ। ਖੈਰ ਅਸੀਂ ਉਹਨੂੰ ਉੱਧਰੋਂ ਵਾਪਸ ਬਿਠਾ ਲਿਆ, ਇੱਕ ਨੂੰ ਅਸੀਂ ਇੱਧਰੋਂ ਭੇਜਤਾ ਦੁਬਾਰਾ। ਕਿੱਸਾ ਹੈ ਮੁਕਤਸਰ ਆ, ਜਾਣੀ ਕਿ ਅਸੀਂ ਕਾਫੀ ਮੁੰਡਿਆਂ ਨੂੰ ਨਾ ਕਾਰਟੂਨ ਦੀ ਜਾਣੀ ਕਿਨਾਰੇ ਲੱਗਦੇ ਫਿਰਨ ਵੀ ਕਾਰਟੂਨ ਦੀ ਯਖਣੀ ਠੀਕ ਆ। ਅਸੀਂ ਇੱਕ ਬੱਚੇ ਨੂੰ ਐਡੇ ਪੱਕੇ ਨੂੰ ਭੇਜਿਆ ਸੀਗਾ, ਤੂੰ ਕਾਰਟੂਨ ਦੀ ਯਖਣੀ ਲੈ ਕੇ ਆਉਣੀ, ਉਹਦੇ ਹੱਥ 'ਚੋਂ 10 ਰੁਪਏ ਸੀ ਉਹ ਮੈਂ ਫੜ ਲਿਆ। ਮੈਂ ਕਿਹਾ ਮੈਂ ਤੈਨੂੰ ਉਦੋਂ ਦੇਣੇ ਆ ਜੋ ਤੂੰ ਯਖਣੀ ਲੈ ਕੇ ਆਇਆ। ਉਹ ਗਿਆ ਸੀ, ਉਹਨੇ ਜਾ ਕੇ ਕਿਹਾ ਸੀ ਭਾਅ ਨਾ 10 ਰੁਪਏ ਦੀ ਕਾਰਟੂਨ ਦੀ ਯਖਣੀ ਦੀ। ਗੌਰ ਨਾ ਇੱਧਰ ਉੱਧਰ ਦੇਖਣ ਕਿ ਕਿਹੜਾ ਬੰਦਾ ਯਾਰ ਜਿਹੜਾ ਭੇਜੀ ਜਾਂਦਾ ਕਾਰਟੂਨ ਦੀ ਯਖਣੀ, ਕਦੀ ਇੱਧਰੋਂ ਕਦੀ ਇੱਧਰੋਂ। ਲਿਹਾਜ਼ਾ ਇਹਨਾਂ ਨੇ ਐਂ ਕਰਕੇ ਦੇਖਿਆ ਜੋ ਕਿਆਮਤ ਦਾ ਐਲਾਨ ਕਰਨ ਲੱਗੇ ਹੁੰਦੇ, ਖੜ੍ਹੇ ਹੋ ਗਏ ਹੈ। ਅੱਛਾ ਇਹਨਾਂ ਨੇ ਖੈਰ ਪਊਗੀ ਦੇ ਨਾਲ ਉਹਨਾਂ ਨੂੰ ਪਾ ਕੇ ਦੇ ਤੀ, ਵਾਪਸ ਆਇਆ। ਉਹ ਕਹਿੰਦਾ ਅਲਾ ਯਾਰ ਯਖਣੀ, ਮੈਂ ਕਿਹਾ ਭਾਈ ਇਹ ਕਾਰਟੂਨ ਦੀ ਯਖਣੀ ਨਹੀਂ, ਇਹ ਮੁਰਗੇ ਦੀ ਯਖਣੀ ਆ, ਤੇ ਇਹਨੂੰ ਮੋੜ ਕੇ ਆ। ਮੁੰਡਾ ਰੋਈ ਜਾਵੇ, ਉੱਧਰੋਂ ਇਹ ਨਾ ਵਾਪਸ ਕਰੇ, ਉਹ ਜਾਵੇ ਤੇ ਇਹ ਉਹਦੇ ਪਊਗੇ ਮਾਰੇ। ਮੇਰੀ ਗੱਲ ਸੁਣੋ, ਤੁਸੀਂ ਇਹ ਦੱਸੋ ਤੁਹਾਨੂੰ ਸ਼ੱਕ ਪੈ ਗਿਆ ਸੀ ਕਿ ਕੋਈ ਚੇਜ਼ਾ ਕਰ ਰਿਹਾ? ਜਦੋਂ ਮੈਂ ਪੈਸੇ ਮੋੜ ਰਹੀ, ਦੋਵੇਂ ਚਲ ਗਏ, ਦੋਵੇਂ ਲੈ ਕੇ ਆ ਗਿਆ ਇਹ ਮੁੰਡਾ ਅਤੇ ਇਹ ਦੋਵੇਂ ਆ ਗਏ। ਭਾਅ ਜੀ ਇਹਦੇ ਪੈਸੇ ਦੇ ਦਿਓ। ਮੈਂ ਕਿਹਾ ਕਾਹਦੇ ਪੈਸੇ? ਮੈਂ ਕਿਹਾ ਯਖਣੀ ਦਿੱਤੀ ਹੈ ਨਹੀਂ। ਕਹਿੰਦਾ ਕਾਰਟੂਨ ਦੀ ਲੈਣੀ ਆ। ਮੈਂ ਕਿਹਾ ਕਾਰਟੂਨ ਦੀ ਯਖਣੀ ਆ ਨਹੀਂ? ਕਹਿੰਦਾ ਕਾਰਟੂਨ ਦੀ ਲੈਣੀ। ਕਹਿੰਦਾ ਦੇ ਦੇ ਪੈਸੇ, ਮੈਂ ਤਾਂ ਅੱਗੇ 10 ਰੁਪਏ ਸਾਰੀ ਦਿਹਾੜੀ ਰੋ ਰੋ ਕੇ ਕਮਾਏ ਆ। ਉਸਤਾਦ ਮਾਨਾ ਕਸਾਈ ਸੀ ਕਿਸੇ ਦਾ ਵਿਹੜਾ, ਇੰਨੇ ਕਰਨਾ ਸੀ ਉਹਨਾਂ ਨੇ ਇਦੋਂ ਪਹਿਲੇ ਦਾ ਕਿਹਾ ਹੋਇਆ ਸੀ, ਅਤੇ ਹੁਣ ਉਹ ਈਦ ਪੜ੍ਹਨ ਗਏ ਆ, ਉਹਨਾਂ ਦੇ ਬੂਹੇ 'ਤੇ ਚਲੇ ਗਿਆ, ਉੱਥੇ ਤਾਲਾ ਲੱਗਾ, ਅਤੇ ਉਹਨਾਂ ਨੂੰ ਫੋਨ ਕਰਕੇ ਕਹਿ ਰਿਹਾ ਤੁਸੀਂ ਤਾਂ ਮੇਰੇ ਬੱਚਿਆਂ ਦਾ ਵੀ ਨਹੀਂ ਸੋਚਿਆ, ਇੱਦਾਂ ਕਰਨੀ ਸੀ ਤਾਂ ਮੈਨੂੰ ਦੱਸ ਦਿੰਦੇ, ਮੈਂ ਹੋਰ ਵੀ ਨਹੀਂ ਵਿਹੜਾ ਫੜਿਆ ਕੋਈ। ਈਦ ਪੜ੍ਹਨ ਗਏ ਆ ਉਸਤਾਦ ਮਾਨਾ ਕਸਾਈ ਸੀ, ਅਤੇ ਪਿੱਛੇ ਮੁੱਢੀ ਬੈਗ ਵਾਂਗੂ ਪਾਈ ਹੋਈ। ਹਾਂਜੀ ਤੁਸੀਂ ਕਰਵਾਉਣਾ ਉਸਤਾਦ ਮਾਨੇ ਉਹਨਾਂ ਨੇ ਵਿਹੜਾ ਲਿਆਉਂਦਾ ਅਤੇ ਉਹਦੇ ਲਾਗੇ ਜਾਂਦਾ ਸੀ ਨਾ, ਅਤੇ ਉਹਨੂੰ ਇਹਦੇ ਵਿੱਚ ਬੋ ਆਉਂਦੀ ਸੀ, ਅਤੇ ਵਿਹੜਾ ਹੁਣ ਇਹਦੀ ਅੰਮੀ ਨੂੰ ਕਹਿਣ ਦਿਆ, ਇਹਨੂੰ ਮੇਰੇ ਲਾਗੇ ਮੇਰੇ ਆਉਣਾ, ਮੈਂ ਛਾਪਰ ਖਾ ਕੇ ਮਰ ਜਾਣਾ। ਮਾਨੇ ਉਹਨਾਂ ਨੇ ਵਿਹੜਾ ਲਿਆਂਦਾ ਅਤੇ ਉਹ ਕਰ ਵੀ ਦਿੱਤਾ, ਇਹਦਾ ਇੱਕ ਭਰਾ ਬੜਾ ਨੇਕ ਸੀ, ਉਹ ਸੀਰੀ ਦੇ ਹੀ ਪੱਠੇ ਲੈ ਪਾਵੇ ਪਕਾਏ ਅਤੇ ਰੋਟੀ ਖਾਣ ਦੇ, ਇਹਦਾ ਅੱਬੂ ਕਹਿੰਦਾ ਛੋਰੇ ਛੋਰੇ ਨਾਲ ਖਾ ਲਓ, ਇਹਦੇ ਜਖਣੀ ਨਾਲ ਇਸ਼ਤਿਹਾਰ ਲਾਣੇ। ਮਾਨੇ ਉਹਨਾਂ ਨੇ ਬੱਕਰੇ ਦੀ ਕੁਰਬਾਨੀ ਕੀਤੀ ਅਤੇ TNT ਜਾ ਕੇ ਗੁੱਸਤ ਵੰਡ। ਗਰਮੀਆਂ ਚ ਰਜਾਈ ਲਈ ਤੇ ਮੈਂ ਗਿਆ, ਮੈਂ ਕਿਹਾ ਉਸਤਾਦ ਮਾਨੇ ਯਾਰ ਗਰਮੀਆਂ ਚ ਲਈ, ਕਹਿੰਦਾ ਸਰਦੀਆਂ ਹੀ ਬੱਚੇ ਲੈਂਦੇ। ਗਰਮੀਆਂ ਚ ਮੈਂ ਲੈਂਦਾ। ਦੇਖੋ ਇਹਦੀਆਂ ਮੁੱਛਾਂ ਦੇਖੋ, ਤੁਹਾਡਾ ਸਟਾਈਲ ਦੇਖੋ ਗੱਲ ਕਰਨ ਦਾ, ਮੈਚ ਹੈ ਜੋ ਵੀ ਹੈ, ਨਹੀਂ ਗੌਰ ਕਰਿਓ ਗੌਰ ਕਾਦੀ ਨੇ ਜੁਗਤ ਮਾਰ ਕੇ ਹੱਸਦਾ ਕਿਦਾਂ? ਮਾਨਾ ਫਿਲਮ ਵੇਖਣ ਗਿਆ ਤੇ ਸੁਲਤਾਨ ਆਈ ਨੇ ਨਾ ਉੱਥੇ ਕਿਸੇ ਨੂੰ ਵਿੱਚ ਮਾਰਿਆ ਤੇ ਉੱਥੇ ਬੰਦਿਆਂ ਨਾਲ ਗੱਲਾਂ ਕਰੀ ਜਾਵੇ, ਆਇਆ ਤਾਂ ਬਣਦਾ ਨਹੀਂ ਸੀ। ਸਹੀ ਗੱਲ ਆ, ਮਾਨਾ ਭੱਠੇ ਤੇ ਗਿਆ ਤੇ ਉੱਥੇ ਜਾ ਕੇ ਕਹਿਣ ਦਿਆ, ਕਹਿੰਦਾ ਮੈਨੂੰ ਰੂੜੀਆਂ ਆਈਆਂ ਇੱਟਾਂ ਦਿਓ ਜ਼ਰਾ। ਮਾਨੇ ਨੇ ਟਿੱਕੇ ਵਾਲੇ ਕੋਲ ਜਾ ਕੇ ਕਹਿੰਦਾ ਇੱਕ ਟਿੱਕਾ ਲਾ ਦੋ ਨਿਆਂ ਲਾ, ਉਹਨੇ ਇੱਥੇ ਲਾ ਤਾ ਯਾਰ। ਜਾਣ ਉਹਨਾਂ ਨੂੰ ਬਿੱਲ ਆਇਆ ਤੇ ਬੈਂਕ 'ਚ ਗਿਆ, ਕਹਿੰਦਾ ਭਾਅ ਨੇ ਬਿੱਲ ਇੱਥੇ ਲੈਂਦੇ? ਕਹਿੰਦਾ ਹਾਂਜੀ। ਕਹਿੰਦਾ ਫਿਰ ਆ ਲੈ ਲਓ ਸਾਡੇ ਘਰ ਕੋਈ ਸੱਟੀਏ। ਉਸਤਾਦ ਮਾਨੇ ਉਹਨਾਂ ਨੂੰ 10,000 ਰੁਪਇਆ ਬਿੱਲ ਆ ਗਿਆ ਅਤੇ ਉੱਥੇ ਜਾ ਕੇ ਦਫ਼ਤਰ ਕਹਿੰਦਾ ਪਾਲਟੀ ਖਾ ਲਓ ਯਾਰ, ਮਾਫ਼ ਕਰ ਦਿਓ। ਹਾਂਜੀ ਤੁਸੀਂ ਕਰੋ, ਜੋ ਠੰਡੀ ਬੋਤਲ ਕੱਢੀ ਹੁੰਦੀ ਫਰਿੱਜ 'ਚੋਂ ਮੂੰਹ ਕਹਿੰਦਾ। ਮਾਨਾ ਕਿੱਧਰ ਮੇਰੇ ਦਫ਼ਤਰ ਆਇਆ, ਨਾਲ ਵੀ ਨਾਲ ਦੱਸਾਂ ਦਫ਼ਤਰ ਆਇਆ ਤੇਰਾ, ਉੱਥੇ ਪਤਾ ਨਹੀਂ ਕੌਣ ਕਹਿੰਦੇ ਇਹਨੂੰ ਗੱਲ ਕੀਤੀ, ਕਹਿੰਦਾ ਤੇਰੇ ਵਰਗੇ ਛੋਟੇ ਭੀਮ 'ਚ ਬਦਮਾਸ਼ ਹੁੰਦੇ। ਭਾਈ ਬਾਲੇ ਵਰਗਾ ਵੀ ਨਾ ਕਸਾਈ ਸੀ ਇਹਨਾਂ ਵਰਗਾ? ਹਾਂਜੀ। ਅੱਛਾ ਅਤੇ ਵੈੜੇ ਨੂੰ ਇੱਦਾਂ ਕਰਕੇ ਸੁੱਟਿਆ ਵਾ ਕਿ ਆਪ ਇੱਥੇ ਆ ਅਤੇ ਵੈੜਾ ਉਹ ਉੱਥੇ ਆ। ਕਸਾਈ ਸੀ ਇਹਨਾਂ ਨੇ ਇੰਝ ਕੀਤਾ ਤੇ ਬੈਠਾ ਇੰਝ ਜਾ ਰਿਹਾ। ਭਾਈ ਬਾਲੇ ਨੇ ਊਂਠ ਲਿਆ ਤੇ ਊਂਠ ਫੜ ਕੇ ਲਿਆਂਦਾ ਤੇ ਮੁੱਲੇ ਵਾਲੇ ਊਂਠ ਨਹੀਂ ਕਹਿਣ ਦੇ, ਇਹਨਾਂ ਦੇ ਹੱਥਾਂ 'ਚ ਲੇਲੀ ਲੱਗਣ ਦੀ, ਕਹਿੰਦੇ ਲੇਲੀ ਕਿੰਨੇ ਦੀ ਲਈ ਹੈ? ਭਾਣ ਬਾਲੇ ਉਹਨਾਂ ਨੇ ਕਰਾਚੀ ਜਾਣਾ ਸੀ ਤੇ ਲੈਣ ਗੱਡੀ ਦੀਆਂ ਟਿਕਟਾਂ ਲੈਣ ਗਏ ਤੇ ਉਹਨਾਂ ਨੇ ਮਾਲ ਗੱਡੀ ਦੀਆਂ ਕੱਟਤੀਆਂ। ਅੱਛਾ ਕੋਈ ਹੋਰ ਇਹਦੇ 'ਚ ਟੈਲੈਂਟ ਹੈਗਾ ਜਿਵੇਂ ਤੂੰ ਗਾਣੇ ਦਾ ਦੱਸਿਆ ਸੀ? ਕੂੜਾ ਚੱਕ, ਇੰਗਲਿਸ਼ ਕਾਰਟੂਨ ਬਹੁਤ ਅੱਛੇ ਸੁਣਾਉਂਦਾ। ਕੀ ਹੈ ਕੂੜਾ ਚੱਕਦਾ ਬਹੁਤ? ਬੇਟੇ ਕੂੜਾ ਚੱਕਣ ਦੀ ਅਨੁਵਾਦ ਹੁੰਦੀ ਨਾ, ਤੂੰ ਉਹਨੂੰ ਚੌਂਕ 'ਚ ਆਉਣਾ ਸੀ। ਕੂੜਾ ਚੱਕਦਾ ਨਹੀਂ ਸਿੱਟ ਕੇ ਵੀ ਆਉਂਦਾ ਹੈ। ਮੈਂ ਤਾਂ ਕਮਾ ਕੇ ਸਿੱਟ ਕੇ ਆਉਣਾ, ਇੱਧਰ ਹੈਦਰਾਬਾਦ ਵਾਲੀ ਸਾਈਡ 'ਤੇ ਇਹਨੂੰ ਮੈਂ ਸਿੱਟ ਕੇ ਆਉਂਦਾ ਵੀ ਜਿੱਥੋਂ ਆ ਵੀ ਨਾ ਹੁੰਦਾ ਹੈ।
ਤੇ ਆਉਣ ਲੱਗੇ ਰੰਗਣਾ ਜਾ ਕੂੜਾ ਇੰਗਲਿਸ਼ ਕਾਰਟੂਨ ਖਾਨ ਸਾਹਿਬ ਦਾ ਸੁਣਾਓ ਇੱਕ ਸ਼ੁਗਲ ਆਪਣੀ ਲਾਈਫ ਦਾ ਸਾਡੇ ਨਾਲ ਸ਼ੇਅਰ ਕਰੇਗਾ ਕਿਉਂ ਜੀ ਪਹਿਲੇ ਬੱਚੇ ਦੀ ਆਵਾਜ਼ ਫਿਰ ਮਾਈ ਦੀ ਫਿਰ ਉਹਨਾਂ ਦੇ ਦਾਦੇ ਦੀ ਸੁਣੋ ਉਸਤਾਦ ਜੀ ਇਹ ਵੀ ਲਾਸ਼ ਹੀ ਕਰਦੇ ਚਲੋ ਜੀ ਲਓ ਜੀ ਮਾਨਾ ਜੀ ਲਓ ਜੀ ਨਾਜ਼ਰੀਨ ਪਹਿਲੇ ਬੱਚਾ ਬੋਲਦਾ ਵਾ ਆਪਣੀ ਵਾਲਦਾ ਨੂੰ ਇਹਨਾਂ ਕੋ ਦੁੱਖ ਸੁਣਾਉਣ ਡਿਆ ਇਹਨਾਂ ਕੇ ਰੋ ਰਿਹਾ ਓਕੇ ਓਕੇ ਠੀਕ ਆ ਕਾਰਟੂਨ ਸਟਾਈਲ ਵਾਟ ਇਸ ਟ੍ਰਾਈਂਗ ਸਟੇਸ਼ਨ ਮਸਟ ਫਾਈਨ ਕਿਸਟ੍ਰੀਨ ਟੂ ਰਾਈਸਟਿੰਗ ਕਾਰ ਇਟ ਇਸ ਟ੍ਰੈਸ਼ਨਸ ਅਕੋਰਡਿੰਗ ਟੂ ਫਾਈਨ ਠੀਕ ਅੱਛਾ ਫੇ ਉਹਦੀ ਮਾਂ ਬੋਲਦੀ ਬੱਚੇ ਦੀ ਕਹਿੰਦੀ What straw? Shims straw. I cry. Instructions for. I can step. Pressure straw. Touch his straw. I feel so much. How is straw? You don't feel good, like that. What straw? Shims straw. I choose him for. I can step. I use him. What straw? I'm not for straw. What straw? I strength my son. Striking for in the tow. Tow tow tow. अच्छा दादा कितना बोल दे? दादा बोल दे. What straw? Instructions for crashing the rational right, instructions for him to not destroy, changes for him to not pack him cow, cow, it's not foul. Nani, White Star, instructions for flying, sky, instructions for rushing the ball, fly, it's fine, instructions for cow, instructions. Well, अच्छा नानी की बात ना तो कहना नानी प्रोग्राम का वक्त खत्म हो गया अगले प्रोग्राम फिर तो मुलाकात होगी अपना बहुत ख्याल रखना अल्लाह फिर नानी पंजाबी चाहिए तो अगले पता ਫਿਰ ਮੁਲਾਕਾਤ ਹੋਏਗੀ ਆਪਣਾ ਖਿਆਲ ਰੱਖਣਾ ਹਾਫਿਜ਼ ਨਾਜ਼ਰੀਨ ਪ੍ਰੋਗਰਾਮ ਦਾ ਵਕਤ ਖਤਮ ਹੋ ਚੁੱਕਿਆ ਹੈ ਤੇ ਲਿਹਾਜ਼ਾ ਅਗਲੇ ਪ੍ਰੋਗਰਾਮ 'ਚ ਤੁਹਾਨੂੰ ਮਿਲਾਂਗੇ ਇਨਸ਼ਾਅੱਲਾ ਮੇਰੀ ਸਿਹਤ ਦੀ ਵੀ ਦੁਆ ਕਰਿਓ ਬੇਟਾ ਲਓ ਜੀ ਨਾਜ਼ਰੀਨ ਆਪਣਾ ਬਹੁਤ ਬਹੁਤ ਖਿਆਲ ਰੱਖਣਾ ਔਰ ਨਾਜ਼ਰੀਨ ਇੱਕ ਦਫ਼ਾ ਫਿਰ ਉਹੀ ਤੁਹਾਨੂੰ ਪਤਾ ਹੈ ਕਿ ਕੋਈ ਪਲੈਨਿੰਗ ਨਹੀਂ ਹੁੰਦੀ ਕੋਈ ਸਕ੍ਰਿਪਟ ਨਹੀਂ ਹੁੰਦਾ ਕੋਈ ਚੱਕਰ ਨਹੀਂ ਹੁੰਦੀ ਮਿੱਠੇ ਨਿਕਲਾਉਣ ਫਿੱਕੇ ਨਿਕਲਾਉਣ ਤੁਹਾਡੇ ਨੇ ਹੈ ਠੀਕ ਹੈ ਟੂਬਲ ਤੇ ਚੱਲਾ ਤੇ ਅੰਮੀ ਕੋ ਤਿਆਰ ਲੈ ਰਹੇ ਨਾਜ਼ਰੀਨ ਆਪਣਾ ਬਹੁਤ ਬਹੁਤ ਖਿਆਲ ਰੱਖਣਾ ਅਗਲੇ ਪ੍ਰੋਗਰਾਮ ਤੁਹਾਨੂੰ ਫਿਰ ਮੁਲਾਕਾਤ ਹੋਏਗੀ ਅੱਲਾਹ ਹਾਫਿਜ਼